दिलां दी धड़कन हर खास आम दे दिल ते राज करन वाली शख्सियत पंजाबी अदब दे बेताज बादशाह इल्तमास करसा ताड़ियां नाल इस्तकबाल करसो जनाब नासिर ताइब साहिब ताड़ियां नाल इस्तकबाल करना जनाब नासिर ताइब साहिब जुमला वाजिब अल इकराम दोस्तों नूं नासिर साहिब दे वल्लों मुहतरम बरे सलाम इस दुआ दे नाल के करीम अल्लाह तुहानूं अपने सारे नूं इस सम्मान च रखे तबीयत ढेर सारी अली ने मैं बाहर जाके पता नहीं की करें सिर्फ नाटक वास्ते कि मैनू विराट आया भी सही से पड़े बिल्कुल मुक्त कर दिया वो दसूंगा बगैर किसी तमीज दे बस सिर्फ डेढ़ एक मिनट मेरे अंत में जो करे सो कि मुख मिट गई हैं तेरिया तांगा चुला मुख मिट गई हैं तेरिया तांगा लाए लो गए हैं लिखे तेरे जनाब सलीम से मुख मिट गई हैं तेरिया तांगा लाए लो गए हैं लिखे तेरे थक उठ पई रोने आखी रल मिल गए हैं खात एक अथरू रल मिल गए हैं खात एक अथरू बन बुन गई सिक दिया कबर झल झुल बैठा तय मुकाना मन मुन बैठा हमारी लाई अज पैगाम आखिर लग लिया है ਹੋਰ ਕਿਦਾਂ ਹੀ ਮਨ ਦਿਲ ਮਿਲ ਚਾਵੇਂ ਮੈਂ ਤੁਰ ਚਾਵਣ ਤੂੰ ਨਾ ਮਿਹਰਬਾਨੀ ਹੈ ਦੋਸਤ ਰਾਮ ਲਈ ਮੈਂ ਇਹਦੇ ਵਿੱਚ ਕੋਈ ਅਦਾਕਾਰੀ ਨਹੀਂ ਕਰਦਾ ਫਿਰ जनाबे अंजम अड़ाई साहब मेरा आउन गेण नहीं नाटक भाई जेड़ी हड्डी आई नाल जवानी दे हस्ती जदन हरीफ हो गई जेड़ी हड्डी आई नाल जवानी दे हस्ती जदन हरीफ हो गई अरमान तो दो चौदिया दे विच मेरी जिंद कमजोर नहीं हो गई अरमान तो दो चौदिया दे विच मेरी जिंद कमजोर नहीं हो गई
ਬਰਸੀਵਣ ਫੁੱਟਣ ਦਾ ਆਪਣੀ ਜਾ ਸ਼ੁਰੂ ਗੋਰੀ ਦੂਈ ਤਕਲੀਫ ਹੋ ਗਈ ਬਲਸੀਵਣ ਫੁੱਟਣ ਦਾ ਆਪਣੀ ਜਾ ਸ਼ੁਰੂ ਗੋਰੀ ਦੂਈ ਤਕਲੀਫ ਹੋ ਗਈ ਜੋ ਉਹਦੀ ਨਫ਼ਰਤ ਉਦਣ ਜਵਾਨ ਹੋ ਗਈ ਮੇਰੀ ਹਸਰਤ ਜਦਣ ਸਹੀ ਹੋ ਗਈ ਉਹਦੀ ਨਫ਼ਰਤ ਉਦਣ ਜਵਾਨ ਹੋ ਗਈ ਮੇਰੀ ਹਸਰਤ ਜਦਣ ਸਹੀ ਹੋ ਇੱਕ ਹੋਰ ਸ਼ੇਰ ਦੋ ਸੁਣੀ ਦਿੰਦੇ ਇਹ ਰੋਜ ਹੋਰ ਤਾਂ ਕੋਈ ਨਹੀਂ ਅੰਨੇ ਹੁਸੜ ਕੇ ਮੈਂ ਤੇਰੇ ਫੁੱਟਣ ਦੇ ਗਿਣਦਾ ਚੰਨ ਬੈਠਾ ਜਨਾ ਬੇੜੀ ਸੇ ਰੋਜ ਹੋਰ ਤਾਂ ਕੋਈ ਨਹੀਂ ਨਾਲੇ ਭਾਈ ਜਨਾਬੇ ਨਹੀਂ ਸਾਹਿਬ ਜਨਾਬ ਆਚਿ ਸੇ ਰੋਜ ਹੋਰ ਤਾਂ ਕੋਈ ਨਹੀਂ ਅੰਨੇ ਹੁਸੜ ਕੇ ਮੈਂ ਤੇਰੇ ਫੁੱਟਣ ਦੇ ਗਿਣਦਾ ਚੰਨ ਬੈਠਾ ਤੇਰੇ ਹਿਜਰ ਜਲੂਸੀਆਂ ਜਿਹੜੀਆਂ ਜਾਈ ਉਹ ਤੇ ਸਕੀਨ ਦਾ ਸਨ ਕਿਬਲਾ ਤੇਰੇ ਹਿਜਰ ਜਲੂਸੀਆਂ ਜਿਹੜੀਆਂ ਜਾਈ ਉਹ ਤੇ ਸਕੀਨ ਦਾ ਸਨ ਬੈਠਾ ਨਵੀਦ ਭਾਈ ਮੈਂ ਕਦਣ ਜਨਾਬ ਨੂੰ ਜ਼ੇਮ ਤੁਲਾਇਆ ਹੈ ਬਸ ਲੇਖ ਦਾ ਲਿਖਿਆ ਮਨ ਬੈਠਾ ਤਵਜੋ ਕਰੇ ਸੋ ਮੈਂ ਕਦਣ ਜਨਾਬ ਨੂੰ ਜ਼ੇਮ ਤੁਲਾਇਆ ਹੈ ਬਸ ਲੇਖ ਦਾ ਲਿਖਿਆ ਮਨ ਬੈਠਾ ਜੋ ਤੈਨੂੰ ਯਾਦ ਕਰੇਂਦਿਆਂ ਖੜਦਿਆਂ ਮੈਂ ਗਿਟਕਾਰੇ ਅੰਗਲੀ ਪਾਣ ਬੈਠਾ ਬਹੁਤ ਮਿਹਰਬਾਨੀ ਸੁਨੀਲ ਭਾਈ ਸਾਰੇ ਰੋਤਨੇ ਪਈਏ ਜਨਾਬੇ ਫਿਲਹਾਲ ਸਰ ਤੁਹਾਡੀ ਜ਼ਰੂਰ ਨਵਾਜ਼ੀ ਹੈ ਬਹੁਤ ਮਿਹਰਬਾਨੀ ਹੈ ਕਿ ਤੁਸੀਂ ਇਤਨਾ ਸਫ਼ਰ ਕੀਤਾ ਔਰ ਸਾਡੇ ਨਾਲ ਆਜ਼ਾਦ ਵੀ ਗੁਜ਼ਾਰਿਆ ਤੁਸੀਂ ਆਰਾਮ ਪਛਾਣ ਬੰਦੇ ਉਹਨਾਂ ਦੇ ਇੱਥੇ ਆਰਾਮ ਪਛਾਣ ਕੋਈ ਵੀ ਨਹੀਂ ਸਾਰੇ ਰੋਤਨੇ ਪਈਏ ਸੰਗਤ ਦੀਆਂ ਲਾਈ ਮੋੜ ਚ ਟੁੱਟਿਆ ਹੋਇਆ ਸਾਰੇ ਰੁਤਨੇ ਪਈ ਸੰਗਤ ਦੀਆਂ ਲਾਈ ਮੋੜ ਚ ਟੁੱਟਿਆ ਹੋਇਆ ਚੁੱਪ ਰੱਖੀਏ ਕਹਿ ਨੂੰ ਕੀ ਦੱਸਣਾਈ ਸੰਗ ਸਾਹ ਤੇ ਲੁੱਟਿਆ ਹੋਇਆ ਚੁੱਪ ਰੱਖੀਏ ਕਹਿ ਨੂੰ ਕੀ ਦੱਸਣਾਈ ਸੰਗ ਸਾਹ ਤੇ ਲੁੱਟਿਆ ਜਿਨ੍ਹਾਂ ਬੰਜਮਣੀ ਸਾਹਿਬ ਬੱਜੇ ਜਦਨ ਥਕੇੜੇ ਉਧਰਾਂ ਦੇ ਮੂੰਹ ਨਿਕਲੀਆਂ ਹੁੱਟਿਆ ਹੋਇਆ ਬੱਜੇ ਜਦਨ ਥਕੇੜੇ ਉਧਰਾਂ ਦੇ ਮੂੰਹ ਨਿਕਲੀਆਂ ਹੁੱਟਿਆ ਹੋਇਆ ਜੋ ਇਹਨ ਪਤਾ ਨਹੀਂ ਕਿਤਨੇ ਸਾਲ ਹੋ ਗਏ ਸਾਨੂੰ ਆਪ ਹੁੱਟਿਆ ਹੋਇਆ ਭਾਈ ਚੱਟੀ ਛੱਡੀ ਲੱਗਦੀ ਰਹੀ ਪਰ ਵਾਹ ਦਾ ਰੰਗ ਸੇਣੀ ਨਹੀਂ ਆਇਆ ਚੱਟੀ ਛੱਡੀ ਲੱਗਦੀ ਰਹੀ ਪਰ ਵਾਹ ਦਾ ਰੰਗ ਸੇਣੀ ਨਹੀਂ ਆਇਆ ਮੁੱਤਮ ਪਹਿਲੇ ਨਿਕਲਿਆ ਹੋਇਆ ਆਪਣਾ ਸੰਗ ਸੇਣੀ ਨਹੀਂ ਆਇਆ ਸਲੀਮ ਭਾਈ ਯਾ ਅੱਖੀ ਮੇਰੀਆਂ ਨਹੀਂ ਹਨ ਯਾ ਇਹ ਦੇਸ਼ ਵੀ ਮੇਰਾ ਨਹੀਂ ਯਾ ਅੱਖੀ ਮੇਰੀਆਂ ਨਹੀਂ ਹਨ ਯਾ ਦੇਸ਼ ਵੀ ਮੇਰਾ ਨਹੀਂ ਹੈ ਇਤਨਾ ਖੁੱਟਾ ਹੈ ਅੱਜ ਦਾ ਮੈਥੋਂ ਆਪਣਾ ਜੱਗ ਸੇਣੀ ਨਹੀਂ ਹੈ ਇਤਨਾ ਖੁੱਟਾ ਹੈ ਅੱਜ ਦਾ ਮੈਥੋਂ ਆਪਣਾ ਜੱਗ ਸੇਣੀ ਨਹੀਂ ਹਾਂਜੀ ਭਾਈ ਦੋ ਦਿਲਾਂ ਦਾ ਮਿਲਾਪ ਕਿੱਥੇ ਵਾਲਾ ਮੇਰੀ ਸਿਆਪ ਕਿੱਥੇ ਦੋ ਦਿਲਾਂ ਦਾ ਮਿਲਾਪ ਕਿੱਥੇ ਵਾਲਾ ਮੇਰੀ ਸਿਆਪ ਕਿੱਥੇ ਮੇਰੇ ਸਿਰ ਤੇ ਜੇ ਸਾਇਆ ਤੇਰਾ ਹੈ ਜੇ ਤੇਰਾ ਸਾਇਆ ਹੈ ਤਾਂ ਆਪ ਕਿੱਥੇ ਕਿਹੜਾ ਜੇ ਤੇਰਾ ਸਾਇਆ ਹੈ ਇੱਕ ਵੀਰ ਮੈਂ ਫਰਮਾਇਸ਼ ਹੈ
ਕੋਸ਼ਿਸ਼ ਦੇ ਬਾਵਜੂਦ ਯਾਦ ਨੇ ਉਹਦਾ ਮੁਤਵਾਦਿਲ ਸ਼ੇਰ ਫਾਇਦੇ ਨਜ਼ਰ ਕਰਦਾ ਪਿਆ ਕਿ ਮੁੱਖ ਵੰਜਣੀ ਜੋਖਿਓ ਜ਼ਿੰਦਗੀ ਦੀ ਵੱਲ ਸੀਂਦਿਆਂ ਨਿਤ ਨਹੀਂ ਰਹਿਣਾ ਮੁੱਖ ਵੰਜਣੀ ਜੋਖਿਓ ਜ਼ਿੰਦਗੀ ਦੀ ਵੱਲ ਸੀਂਦਿਆਂ ਨਿਤ ਨਹੀਂ ਰਹਿਣਾ ਰੂਹ ਖਾਬਰੀ ਰੂਹ ਦੇ ਖਾਲਿਕ ਤੇ ਮਨਖੀਂਦਿਆਂ ਨਿਤ ਨਹੀਂ ਰਹਿਣਾ ਸਮਝਣ ਉਹ ਰਾਗ ਵੀ ਗਿਰ ਜਾਂਦੇ ਮੁੱਖ ਵੰਜਣੀ ਜੋਖਿਓ ਜ਼ਿੰਦਗੀ ਦੀ ਵੱਲ ਸੀਂਦਿਆਂ ਨਿਤ ਨਹੀਂ ਰਹਿਣਾ ਰੂਹ ਖਾਬਰੀ ਰੂਹ ਦੇ ਖਾਲਿਕ ਤੇ ਮਨਖੀਂਦਿਆਂ ਨਿਤ ਨਹੀਂ ਰਹਿਣਾ ਔਰ ਅਣ ਫਰਦਿਆਂ ਤੈ ਵੀ ਸਰਦਿਆਂ ਤੂੰ ਜਿਣਕੀਂਦਿਆਂ ਨਿਤ ਨਹੀਂ ਰਹਿਣਾ ਅਣ ਫਰਦਿਆਂ ਤੈ ਵੀ ਸਰਦਿਆਂ ਤੂੰ ਜਿਣਕੀਂਦਿਆਂ ਨਿਤ ਨਹੀਂ ਰਹਿਣਾ ਨਾ ਤਾਂ ਬ੍ਰਹਮ ਹੈ ਤਾਂ ਮਰਨਾ ਹੈ ਜੀਵਨ ਜੋ ਕਿ ਅਵੀ ਇੱਥੇ ਜੀਂਦਿਆਂ ਨਿਤ ਨਹੀਂ ਬੋਲਾ ਮਿਹਰਬਾਨੀ ਜੀ ਮੈਂ ਤਾਂ ਮਰਨਾ ਹੈ ਜੀਵਨ ਜੋ ਕਿ ਅਵੀ ਇੱਥੇ ਜੀਂਦਿਆਂ ਜਨਾਬੀ ਦਬਾ ਮੁਤਾਲਿਬ ਬਿਰਾਦਰੀ ਦੀ ਫਰਮਾਇਸ਼ ਹੈ ਬਲਕਿ ਸਾਰਿਆਂ ਦੀ ਫਰਮਾਇਸ਼ ਸੁਣਨੀ ਤੇ ਗੱਲ ਮਿਲ ਗਈ ਕਹਾਣੀ ਹੋ ਜੀ ਕਿ ਸਾਰੇ ਮੇਰੇ ਨਾਲ ਰਲ ਜਾਂਦੇ ਕਿ ਜਦੋਂ ਵਕਤ ਸਿਜਾਣਿਆ ਨਹੀਂ ਮੈਨੂੰ ਮਖਲੂਕ ਸਿਜਾਣ ਕੇ ਕੀ ਕਰਨਾ ਜਦੋਂ ਵਕਤ ਸਿਜਾਣਿਆ ਨਹੀਂ ਮੈਨੂੰ ਮਖਲੂਕ ਸਿਜਾਣ ਕੇ ਕੀ ਕਰਨਾ ਹੈ ਵਧਾ ਬੱਚਿਆਂ ਛਾਣ ਜਵਾਨੀ ਦਾ ਕਈ ਛਾਣ ਨੂੰ ਛਾਣ ਕੇ ਕੀ ਕਰਨਾ ਔਰ ਬਖਤਾਂ ਦੇ ਮੇਲੀਆਂ ਉਜੜ ਗਿਆ ਦੁੱਖ ਤੈਬ ਦਾ ਜਾਣ ਕੇ ਕੀ ਕਰਨਾ ਹੈ ਅੱਜ ਮਾਸਤ ਵੇਲੀਆਂ ਹੱਡੀਆਂ ਤੇ ਕਈ ਜ਼ੁਲਫਾਂ ਤਾੜ ਕੇ ਕੀ ਔਰ ਆਪਣੇ ਕੋਲੋਂ ਜਨਾਬੀ ਸਰਕਾਰ ਡਾਕਟਰ ਖਾਲਿਦ ਸਰ ਦੀ ਨਜ਼ਰ ਸ਼ੇਰ ਤਵੱਜੋ ਖਸੂਸਨ ਤੁਹਾਡੀ ਨਜ਼ਰ ਸ਼ੇਰ ਭਾਈ ਕੇ ਕਦੋਂ ਹੋ ਸੀ ਸੋਚਲਾ ਰੱਬ ਜਾਣੇ ਕਦੋਂ ਢਲਣਾ ਹੈ ਰਾਤ ਹਨੇਰੀ ਹਸ਼ੂ ਸਾਹਿਬ ਕਦੋਂ ਸੀ ਸੋਚਲਾ ਰੱਬ ਜਾਣੇ ਕਦੋਂ ਢਲਣਾ ਹੈ ਰਾਤ ਹਨੇਰੀ ਪੂਰੇ ਦੋ ਸਵਾਬ ਨਹੀਂ ਖੈਰ ਦਾ ਚੜਿਆ ਘੱਟ ਬਈ ਹਾਂ ਸਿਰੂ ਮੈਂ ਹਾਲਾਤ ਦੀ ਔਰ ਮਖਤਾਂ ਦੀ ਟਾਂਗ ਚ ਹੁੰਦੀ ਗਈ ਮੇਰੀ ਹਸਤੀ ਖਾਕ ਦੀ ਡੇਰੀ ਮਖਤਾਂ ਦੀ ਟਾਂਗ ਚ ਹੁੰਦੀ ਗਈ ਮੇਰੀ ਹਸਤੀ ਖਾਕ ਦੀ ਡੇਰੀ ਜਿੱਦਾਂ ਵੰਡੀਏ ਤੈਬ ਤਾਂ ਸਾਈਆਂ ਨੂੰ ਬਸ ਮੁੱਠ ਮੁੱਠ ਆਈਏ ਮੇਰੇ ਜਦੋਂ ਵੰਡੀਏ ਤੈਬ ਤਾਂ ਸਾਈਆਂ ਨੂੰ ਬਸ ਮੁੱਠ ਮੁੱਠ ਆਈਏ ਲੱਖਾਂ ਉੱਡ ਗਈ ਧੂੜ ਮੁਹੱਬਤਾਂ ਦੇ ਫੱਟ ਫੱਜ ਗਏ ਮਜਨੂ ਲਾ ਦੇ ਉੱਡ ਗਈ ਧੂੜ ਮੁਹੱਬਤਾਂ ਦੇ ਫੱਟ ਫੱਜ ਗਏ ਮਜਨੂ ਲਾ ਦੇ ਸ਼ੇਰ ਦੀ ਟ੍ਰਾਂਸਲੇਸ਼ਨ ਕੀਤੀ ਜਾਵਾਂ ਉਚੇਤ ਸੁਣਨ ਵਾਸਤੇ ਕਿ ਕੀ ਨਿਭੀਆਂ ਦੀ ਰੂਹ ਨਾਲ ਸੁਣਾਈ ਜਿੱਦਣ ਦੀ ਹਿਜਰ ਨੂੰ ਚੱਲ ਗਈ ਇੰਜ ਰੁਣੀ ਆਖੀਆਂ ਸੌ ਰੱਬ ਦੀ ਮੇਰੀ ਇੱਕ ਇੱਕ ਉਗਣੀ ਗੱਲ ਗਈ ਔਰ ਮੇਰੇ ਪਾਰੋਂ ਭੂ ਵਿੱਚ ਲੋ ਬੋਲ ਪਏ ਮੇਰੇ ਪਾਰੋਂ ਭੂ ਵਿੱਚ ਲੋ ਬੋਲ ਪਈ ਲੋ ਨਾਲ ਜਵਾਨੀ ਜਲ ਗਈ ਤੂੰ ਚੁੱਪ ਰਹੋ ਮੇਰੇ ਅੱਖ ਨੂੰ ਖਾਕ ਵਿੱਚ ਰਲ ਮਿਲ ਗਏ ਮੇਰੀ ਅਸਤਸ ਦੂਰ ਵਿੱਚ ਰਲ ਅਗਲਾ ਸ਼ੇਰ ਕਿਹੜੇ ਮੈਂ ਆਖਦਾ ਹਾਂ ਗਰਜ਼ਾਂ ਦੇ ਮੇਲੀਆਂ ਕਰ ਛੋੜੇ ਲੱਖਾਂ ਦੇ ਸੱਚ ਕਤਲ ਹਯਾ ਦੇ ਉਹਨ ਉੱਡ ਗਈ ਧੂੜ ਮੁਹੱਬਤਾਂ ਦੇ ਫੱਟ ਫੱਜ ਗਏ ਮਜਨੂੰ ਲਾ ਦੇ ਹੁਣ ਕੈਬ ਜਹਾਨ ਤੂੰ ਸੁਣਦਾ ਹਾਂ ਭਿੜ ਹੋ ਗਏ ਮੁਲਕ ਵਫਾ ਦੇ ਕਿੰਨੇ ਕਮਲੇ ਦਿਲ ਹਨ ਬੰਦਿਆਂ ਦੇ ਬੰਨੇ ਵੱਤਦੇ ਹਨ ਮਗਰ ਹਵਾ ਦੇ ਕਿੰਨੇ ਕਮਲੇ ਦਿਲ ਹਨ ਭਾਈਜਾਨ ਦੀ ਜੀ ਅੱਜ ਮੈਂ ਗੁਜਰਾਤ ਕਰਨ ਭਾਈਜਾਨ ਦੀ ਨਜ਼ਰ ਸ਼ੇਰ ਕਰਨੀ ਉਹ ਵਜਨ ਸ਼ੇਰ ਹੈ ਕਿ
ਉੱਠੀ ਕੱਢ ਕੱਢ ਕੇ ਖਲਵਾਰਾ ਮੂੰਹ ਸਿਰ ਸਦਕਾ ਜੀ ਦੇ ਨਾਮ ਮੁੱਠੀ ਕੱਢ ਕੱਢ ਕੇ ਖਲਵਾਰਾ ਮੂੰਹ ਸਿਰ ਸਦਕਾ ਜੀ ਦੇ ਨਾਂ ਦਾ ਵਰਤਾਇਆ ਦੁੱਖ ਨਹੀਂ ਦੁੱਖੇ ਉਹਨਾਂ ਦਰਦ ਵਧਾਇਆ ਹੈ ਹਾਂ ਜਿਨਕਾਂ ਠਰੇਂਦਿਆਂ ਕਦੀਆਂ ਜਾਈ ਪਾਣੀ ਜਿੱਟਿਆ ਦੇਵ ਜਨਾਂ ਦਾ ਚੱਲ ਜੀਵੇ ਨੂੰ ਹੁਣ ਨਿਰਵਾਰ ਕਰੇਂ ਦੇ ਮੇਰੇ ਨਾਲ ਨਵੇਂ ਕਲਿਠਾਂ ਸੁਣੀ ਬਾਈ ਸਾਰੀ ਜ਼ਿੰਦਗੀ ਜੀਂਦੇ ਸਿਰ ਸਦਕੇ ਵਰਤਾਏ ਮੈਂ ਦੇਵ ਦੀ ਕਿਸਮਤ ਸਾਰੀ ਜ਼ਿੰਦਗੀ ਜੀਂਦੇ ਸਿਰ ਕੁਦੇ ਜਨਾਬੇ ਮਹਿਤਾਬ ਸਾਹਿਬ ਜਨਾਬੇ ਸਲੀਮ ਸਾਹਿਬ ਸਾਰੀ ਜ਼ਿੰਦਗੀ ਜੀਂਦੇ ਸਿਰ ਸਦਕੇ ਵਰਤਾਏ ਮੈਂ ਦੇਵ ਦੀ ਕਿਸਮਤ ਉੱਥੇ ਲੱਗਦੇ ਹੋ ਕਰੇ ਗੁਰਬਤ ਦੇ ਪਿੱਛੂ ਲਾਏ ਮੈਂ ਦੇਵ ਦੀ ਕਿਸਮਤ ਵੇਖਣਾ ਹੈ ਕਿ ਹੋਏ ਕੀ ਹੈ ਦਿਲ ਦੇ ਬਖਤ ਚ ਲੈ ਜਾ ਬਦਲ ਲਿਆ ਦਿਲ ਆਏ ਮੈਂ ਦੇਵ ਦੀ ਕਿਸਮਤ ਲੈ ਜਾ ਬਦਲ ਲਿਆ ਦਿਲ ਆਏ ਮੈਂ ਦੇਵ ਦੀ ਕਿਸਮਤ ਵਾਹ ਵਾਹ ਤਬਦੀਲ ਹੋਏ ਹੋਏ ਵਿੱਚ ਆਏ ਆਏ ਮੈਂ ਦੇਵ ਦੀ ਕਿਸਮਤ ਵਾਹ ਵਾਹ ਤਬਦੀਲ ਹੋਏ ਹੋਏ ਵਿੱਚ ਹਾਏ ਹਾਏ ਜੀ ਬਿਸਮਿਲਲਾ ਜੀ جناب ڈاکٹر جاوید اقبال خانے مرن حکم انہاں دی شعر انہاں دی شعر وجن کے جڑا سانس میں ڈھیر پہ آ رہا او دی نب گئی عمرہ کوٹھے تے میری نب گئی جٹھے ویڑے دی ایک ٹائم ڈرا کڑی کوٹھے تے ہن آپ نو وے دے سر بندا جناب ڈاکٹر صاحب ہن آپ نو وے دے کدی کدی بندا بھول کے شیشہ ویکھ لیندا ہے ہن آپ نو وے دے سر بندا ارمان ہے دل کمروٹے تے کدی بھائی اچ پورا نام دا ہن ہوتا ویندا ہے کدی بھائی اچ پورا نام دا ہن ہوتا ویندا ہے تہاڈی نظر شیر کے تھار کوٹ کے بابا جی ਜੋ ਕਰੇ ਸੋ ਸਾਰੇ ਦੋਸਤ ਹੁਣ ਮੈਂ ਜਾਗਣ ਦੀ ਇਹਨਾਂ ਨਾਲ ਥੋੜ੍ਹੇ ਜਿਹੇ ਇੱਕ ਮਿੰਟ ਦੇ ਜਾਗਣ ਦੀ ਸਦਾ ਕਰੇ ਨਾ ਕਿ ਮੈਂ ਫਿਰ ਜਨਾਬੇ ਸਦਾ ਮੁਸਲਿਮ ਮੇਰੇ ਵੱਡੇ ਵੀਰਾਂ ਨੇ ਹੁਕਮ ਕੀਤਾ ਜਨਾਬੇ ਮੇਰੇ ਸਭ ਜਨਾਬੇ ਸਲੀਮ ਸੇ ਖਸੂਸ ਲਾਣਾ ਹੈ ਕਿ ਮੈਂ ਨਹੀਂ ਇਹ ਕੁਝ ਦਿੱਤੇ ਜਿੱਦਾਂ ਚੋਪੜੀ ਹੋਈ ਦੀਤੀ ਇਹਨੇ ਕੀ جناب رضوان بھائی ایک سن گھر بار دی ارض جیندے ٹکرن اور سنجو سائیاں سائیاں کڈنیاں ہویاں جدو تھکنیاں اٹھنیاں ہویاں انہاں ٹر گئیاں رتی دے ماتم کرنے انہیں ہڈیاں کٹنی میرا پتر شیر آئی کی ہو جائے پمن نصیب لکھیا ہاں ڈٹو ہاں کوئی ڈو کے ڈٹو
ਨੂਰ ਨਸੀਬ ਵਿੱਚ ਲਿਖਿਆ ਹਾ ਜਿੱਦੂ ਮੈਂ ਕੋਈ ਢੋਕ ਡਿੱਠਾ ਤੇ ਮੈਂ ਕਿਤੇ ਕੋਈ ਡਾਂਦਿਆਂ ਸੰਭਲਿਆ ਹਾਂ ਕਿਤੇ ਯਾਰ ਖਲੋ ਕੇ ਧੱਕਾ ਦਿੱਤਾ ਹੈ ਤਖ਼ਤ ਤੂੰ ਹਮਰਾ ਥਾ ਅਰਮਾਨ ਤੂੰ ਰੋ ਕੇ ਡਿੱਠਾ ਮੈਂ ਤੈਬ ਜ਼ਮੀਨ ਤੇ ਨਹੀਂ ਹੋਇਆ ਉੱਤੋਂ ਪੁਰ ਕੋ ਜੋ ਮੈਂ ਤੈਬ ਜ਼ਮੀਨ ਤੂੰ ਨਹੀਂ ਹੋਇਆ ਉੱਤੋਂ ਪੁਰ ਕੋ ਜੋ ਕੇ ਡਿੱਠਾ शीशा डिठिया जाने चांडोला क्यों मिलते हैं जगिया तू मैं हूं पूरा कोई नहीं सुना शीशा दिखिया समझिया चांडोला क्यों मिलने जगया तू है ये सुनी गुरबत को के कर छड़या है मेरे यार डरा कला को ए तेरी बात वाह वाह ए ओ तेरी मेरी घर आ गई हूं भाई वाली हो गई आई तो मेरी गल की समझ आई भाई या भाई जान ने फरमाई थी जनाब इधर ना बदूर ने श्री फरमान जनाब भाई डाले थे ते बड़े औखे बैठे नो में बैठू ढेर बीमार है मैं तो चलो कोई अदाकारी कर नहीं होती इना तो अदाकारी भी नहीं होती अब बीमार होने वाली इना ने भी सिर जाना है उसने कि जैसे फोड़ दे पे उन्हें जदवार ने इसके कम जंदन की बीमारी भी सिर जाना लाल तेरी कबर ते रख के दिल अपना लिब छोड़े गारे भाई जान फरमाइश आई कि कल वांगू याद है जनाब सड़क भाई हूं सिर चाबा फिर तेरी नजर करे ना कि कल वांगू याद है लगभग मैं उदा भी एक साल का हम हूं डंग दुखे रह के कट रखता इच्छा तो भाई वाल रत हा का तो मन थार दे भाने मैं मुत मई वाल अज मन या मुकर खुदा समरई कदी तय दे नाल दा अज मन या मुकर खुदा समरई कदी तय दे नाल दा इनू कहीं फरमाइश की थी मैं फोटा जंगली करियां ओ मेरे पुत्र शेर है कि मैं फूलना जंगली करिया ना ना समझे ता सुनवा मेरा उलिया वक्त मजा छड़या है मैं अदल तू कदन सिया हुन बसने कान खुदा दी थो मैं तय डराक दी जा हां लोई गुनियन से थड़ बदन गया या दे हर दे कान भजन आखरी शेर तोड़ी नजर कि जेड़ा साड़ना हां वो तो साड़ लियो ही हुन भी ए नाल सुआ दे ਮੇਰਾ ਸਾੜਨਾ ਹਾਂ ਉਹ ਤਾਂ ਸਾੜ ਲਿਓ ਹੀ ਹੁਣ ਕੀ ਹੈ ਨਾਲ ਸਵਾ ਦੇ ਜਨਾਬ ਰਾਣਾ ਸਾਹਿਬ ਜਨਾਬ ਰਾਣਾ ਤਾਂ ਖਬਰ ਤਾਂ ਭਾਈ ਨਾਮ ਦੀ ਟੀਕੇ ਤਾਂ ਲਾਏ ਨੇ ਨਾ ਮੈਨੂੰ ਤੁਸੀਂ ਗਵਾ ਰਿਹਾ ਕਿ ਜਿਹੜਾ ਸਾੜਨਾ ਹਾਂ ਤੇ ਸੌਰ ਭਾਈ ਉਹ ਤਾਂ ਸਾੜ ਲਿਓ ਹੀ ਹੁਣ ਕੀ ਹੈ ਨਾਲ ਸਵਾ ਦੇ ਜਿੱਥੇ ਪਈਏ ਪਈ ਰਹੇ ਹੁਣ ਨਾ ਕਰ ਇੱਥੇ ਦੋ ਭਾਈ ਵਾਲ ਸਵਾ ਮਨ ਤੋਂ ਫਟੇ ਹੋਏ ਤਖਤ ਆਟਾ ਤੇ ਪਰ ਛੋੜ ਖਿਆਲ ਸਵਾ ਦੇ ਜਿੱਦਾਂ ਹੰਝ ਰਲ ਗਈ ਤਾਂ ਵੇਖੀ ਕਿਵੇਂ ਬਣਦੇ ਲਾਲ ਔਰ ਅਨਸ ਭਾਈ ਤੇਰੀ ਬਾਤ ਫੇਰ ਕਿ ਮੇਰਾ ਤਰਕਾ ਤੇ ਇਹਦਾ ਤਰਕਾ ਹੈ ਲਾਜਪਾਲ ਨੇ ਭੈਂਦਾ ਲਾਜ ਵੇਈ ਮੈਂ ਤੁਝੀ ਦੇ ਲੈ ਲੈ ਚੰਡੋਲਾ ਅੱਲਾ ਨੂੰ ਢੀਂਦਾ ਰਾਜ ਵੇਈ
क्यों हाथ मजबूर दे कलम करेना है जनाब अमजद साहब, क्यों हाथ मजबूर दे कलम करेना है। ਹਈ ਲੋੜ ਤਾਂ ਆਏ ਫੁਖਰਾਜ ਵੀ ਆਈ ਸਿਰ ਵੱਢ ਨਹੀਂ ਕਰਨਿਆ ਖਾਂਗਿਆਂ ਦਾ ਆਓ ਤਖਤ ਵੀ ਆਈ ਆਏ ਤਾਜ ਆਪੇ ਬਣ